ਟੋਪਿੰਗ ਕਿਉਂ ਕਰਨੀ ਸੀ ਉਹਦਾ ਦੱਸ ਦੋ। ਪਹਿਲਾਂ ਤਾਂ ਇਹ ਦੇਖੋ ਵੀ ਹੋਊਗੀ ਕਿ ਨਹੀਂ ਹੋਊਗੀ, ਪਹਿਲਾਂ ਤਾਂ ਆਈ ਸਸਪੈਂਸ ਬਣਿਆ ਹੋਇਆ ਹੈ, ਇਹ ਤਾਂ ਉੱਤੇ ਐਂਡ ਪੁਆਇੰਟ ਤੱਕ ਜਾ ਕੇ ਪਤਾ ਲੱਗੂਗਾ, ਫਿਰ ਮੈਂ ਦੱਸੂਗੀ ਮੈਂ ਕਿਉਂ ਕਰਨੀ ਹੈ ਸ਼ਾਪਿੰਗ। ਕਹਿੰਦੇ ਸ਼ੇਰ ਜਾਗ ਗਿਆ, ਸ਼ੇਰ ਨੂੰ ਪਹਿਲਾਂ ਕੰਮ ਪਤਾ ਕੀ ਕਰਨਾ, ਗਲਹਿਰੀ ਵੜਨੀ। ਸਾਡੇ ਕਮਰੇ 'ਚ ਗਲਹਿਰੀ ਵੜ ਗਈ, ਇਹ ਵੀ ਬਾੜੀ ਤੁਸੀਂ ਹੋਈ ਹੈ, ਸ਼ੇਰ ਨੇ ਬਾੜੀ ਸ਼ੇਰ ਹੀ ਕੱਢੂਗਾ ਹੁਣ। ਸਾਡੇ ਕੋਲ ਉਹ ਚੁੱਲ੍ਹਾ ਤਾਂ ਨਹੀਂ ਹੈਗਾ, ਗੈਸ ਤੇ ਗਰਮ ਗਰਮ ਆਲੂ ਦੇ ਪਰਾਂਠੇ ਕਿੱਦਾਂ ਬਣੇ। ਗੱਡੀ ਅੱਜ ਵਾਸ਼ ਹੋਣ ਲਈ ਗਈ ਹੈ, ਅੱਜ ਜਾਮੇ ਤੇ ਜਾਵਾਂਗੇ ਆਪਾਂ ਜਿਮ। ਯਮਾ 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 ਮੇਰਾ ਇੱਕ ਤੇ ਸਟਾਰਟ ਮੇਰਾ ਯਮਾ। ਹੋਰ ਦੱਸ ਕੀ ਭਾਲਦੀ, ਆਹ ਸਾਰਾ ਕੰਮ ਮੈਂ ਕਰਿਆ ਪਤਾ। ਗੋਭੀ ਹੋਰ ਸ਼ਲਗਮਾਂ ਸਾਫ਼ ਕਰਕੇ ਰੱਖੀਆਂ, ਗੋਭੀ ਸਾਫ਼ ਕਰਕੇ ਰੱਖੀ, ਗਾਜਰਾਂ ਵੀ ਸਾਫ਼ ਕਰਤੀਆਂ। ਹੋਇਆ ਨੀ ਹੋਇਆ ਨੀ ਠੰਡ ਬਹੁਤ ਆ ਯਾਰ, ਹੱਥ ਠਰ ਕੇ ਬਾਈਕ ਤੇ। ਕਾਰ ਵਾਸ਼ ਵਾਲਾ ਘਰੋਂ ਗੱਡੀ ਲੈ ਗਿਆ ਸੀ ਤੇ ਉਹਦਾ ਬਾਈਕ ਖੜਾ ਗਿਆ ਸੀਗਾ, ਅੱਜ ਤੱਕ ਕਲੋਲ ਤੇ ਕਲੋਲ ਹੋਈ ਜਾ ਰਹੀ ਆ। ਹੁਣ ਦੱਸਣੀ ਭੁੱਲ ਗਈ ਵੀ ਆ ਸੰਡੇ, ਚੱਲ ਵਧੀਆ ਹੋਵੇ ਤੁਸੀਂ ਉੱਠ ਕੇ ਜਾ ਤਾਂ ਆਏ। ਬਾਜ਼ਾਰ ਜਾਣ ਲੱਗੇ ਸੀਗੇ, ਕਮਰੇ ਸਾਡੇ ਪਤਾ ਨਹੀਂ ਕਿੱਧਰੋਂ ਗਲਹਿਰੀ ਆ ਗਈ, ਕਦੇ ਮਿਸ਼ਨ ਚੂਹਾ ਬਣ ਜਾਂਦਾ ਹੈ, ਕਦੇ ਮਿਸ਼ਨ ਗਲਹਿਰੀਆਂ ਬਣ ਜਾਂਦੀਆਂ। ਠੰਡ ਦੇ ਮੌਸਮ 'ਚ ਮੇਰੀ ਕੁਲਫੀ ਜਮੀ ਪਈ, ਮੈਂ ਵੀ ਹੌਲੀ ਹੌਲੀ ਬੋਲ ਰਹੀ ਹਾਂ, ਉਹਨੂੰ ਲੈ ਲੈਣਗੇ ਵੀ ਕੋਈ ਹੈਗਾ ਖੜਕਾ ਨੀ ਕਰਨਾ। ਰੋਜ਼ ਕੋਈ ਨਵਾਂ ਪੰਗਾ ਛੁੱਟ ਜਾਂਦਾ, ਅੱਜ ਗਲਹਿਰੀ ਨੇ ਦੁਖੀ ਕਰਿਆ ਪਿਆ। ਗਿਆਰਾਂ ਵਜੇ ਨਿਕਲ ਜਾਣਾ ਕੱਲ ਸਪੈਸ਼ਲੀ, ਲੇਟ ਨੀ ਆਉਣਾ ਪਤਾ ਸੀਗਾ ਵੀ ਮੈਂ ਤੇ ਸਤਿਗੁਣ ਇੱਥੇ ਬੈਠੇ ਰਖਵਾਲੀ ਲਈ, ਕਿਉਂਕਿ ਨਾ ਇਹਨਾਂ ਨੇ ਨਾ ਕੁਛ ਦੇਖਿਆ ਕਮਰੇ 'ਚ ਵੀ ਕੋਈ ਵਾਲਾਂ ਜਿਹੀ ਵਾਲੀ ਚੀਜ਼ ਹੈ, ਗਲਹਿਰੀ ਹੋ ਸਕਦੀ ਆ, ਵੀ ਉਹਨਾਂ ਨੇ ਦੇਖੀ ਹੈ, ਉਹਨਾਂ ਨੂੰ ਵੀ ਉਹ ਬਾਹਰ ਚਲੀ ਜਾਵੇ ਤਾਂ ਕਰਕੇ ਅਸੀਂ, ਮੈਂ ਇਹਦੀ ਡਿਊਟੀ ਲਾਈ ਹੋਈ ਹੈ, ਮੈਂ ਇੱਥੇ ਬੈਠ ਕੇ ਰੋਟੀ ਖਾਈ ਹੈ ਅੱਜ, ਵੀ ਗਲਹਿਰੀ ਕੱਢਣੀ ਹੈ ਅਸੀਂ। ਪਤਾ ਨਹੀਂ ਕੀ ਹੈ, ਸਾਡੇ ਘਰ 'ਚ ਹੀ ਕਦੇ ਚੂਹੇ ਵੜ ਜਾਂਦੇ ਨੇ, ਕਦੇ ਗਲਹਿਰੀਆਂ ਵੜ ਜਾਂਦੀਆਂ। ਮੈਨੂੰ ਲੱਗਦਾ ਨਾ ਜਦੋਂ ਜੀਓ ਦਾ ਲੱਗਿਆ ਸੀ ਨਾ, ਨੈੱਟ ਲੱਗਿਆ ਸੀ ਉਦੋਂ ਇਹ ਜਿਹੜਾ ਦਰਵਾਜ਼ਾ ਬਹੁਤ ਖੁੱਲ੍ਹਿਆ ਸੀਗਾ। ਮੈਨੂੰ ਲੱਗਦਾ ਹੈ ਵੀ ਤਾਂ ਕਰਕੇ ਨਾ ਕੋਈ ਜਿਹੜੀ ਗਲਹਿਰੀ ਹੈ, ਜੋ ਵੀ ਕੋਈ ਚੀਜ਼ ਮਤਲਬ ਇਹਨਾਂ ਨੂੰ ਦੇਖੀ ਹੈ, ਉਹ ਕਮਰੇ 'ਚ ਵੜ ਗਈ ਹੈ। ਉਹ ਹੈਗੀ ਇਹਨਾਂ ਨੇ ਹੁਣ ਟੌਰਚ ਮਾਰ ਕੇ ਨੀਚੇ ਦੇਖਿਆ ਬੈੱਡ ਦੇ, ਇੱਥੇ ਮੈਂ ਬੈਠੀ ਬਿਲਕੁਲ ਬੈੱਡ ਦੇ ਉਸੇ ਪੁਆਇੰਟ ਦੇ ਨਾ ਵਿੱਚ ਵਾਲੇ ਪੁਆਇੰਟ ਦੇ ਲੁਕੀ ਬੈਠੀ ਹੈ, ਮੈਨੂੰ ਮਾੜੀ ਮਾੜੀ ਅੱਖ ਦਿਖ ਰਹੀ ਹੈ। ਅਤੇ ਬਾਕੀ ਦੇਖੋ ਘੰਟਾ ਹੋ ਗਿਆ ਇੱਥੇ ਬੈਠਿਆ ਨੂੰ, ਦਿਸਿਆ ਕੁਛ ਹੁਣੇ ਹੁਣੇ ਰੇਬੜੀਆਂ ਰਖਵਾਈਆਂ ਇੱਥੇ, ਸ਼ਾਇਦ ਇਹਨਾਂ ਨੂੰ ਖਾਣ ਦੇ ਬਹਾਨੇ ਬਾਹਰ ਨਿਕਲ ਜਾਏ, ਨਹੀਂ ਇੱਥੇ ਤੱਕ ਜਾ ਕੇ ਮੁੜੇ ਆਉਂਦੀ ਹੈ। ਸਾਰਾ ਕਮਰਾ ਅਸੀਂ ਉੱਤਲ ਪੁੱਤਲ ਕਰਿਆ ਪਿਆ। ਸਾਡੀ ਗਲਹਿਰੀ ਨਿਕਲ ਗਈ ਕਮਰੇ 'ਚ, ਸਾਡੀ ਗਲਹਿਰੀ ਨਿਕਲ ਗਈ ਵਿਆਹ ਨੂੰ ਅਸੀਂ ਸ਼ੋਪਿੰਗ ਕਰਨ ਲਈ ਸੀ, ਜਾਣ ਲਈ ਸੀਗੀ ਬਾਜ਼ਾਰੇ।
ਜਾਮ ਨੂੰ ਦੇਖ ਕੇ ਮੇਰੀ ਆਵਾਜ਼ ਘੱਟ ਗਈ ਕਿਉਂਕਿ ਜਿਹੜਾ ਹੁਣ ਮਾਹੌਲ ਐ ਬਣ ਰਿਹਾ ਵੀ ਜਾਈਏ ਕਿ ਨਾ ਜਾਈਏ, ਮੈਨੂੰ ਇਹ ਵੀ ਮਸਾ ਨੀ ਖੱਟੀ ਦੇਖ ਹੀ ਲੋ ਹਾਲਾਤ ਅੱਗੇ ਦਿਖੀ ਰਹੇ ਨੇ। ਇਹ ਦਿਨ ਅੱਜ ਤੁਸੀਂ ਐਕਟਿਵਾ ਤੇ ਆਓ ਬਸ, ਇੱਥੇ ਚੁੱਪ ਕਰਕੇ ਜਾਂ ਆਟੋ ਤੇ ਆਵੇ। ਇੱਕ ਪਟਿਆਲੇ ਵਾਲਾ ਬਜ਼ਾਰਾਂ ਵਿਆਹਾਂ ਦੀ ਸ਼ੋਪਿੰਗ ਕਰਕੇ ਮਸ਼ਹੂਰ ਵੀ ਬੜਾ ਹੈ ਨਾ, ਦੂਰੋਂ ਦੂਰੋਂ ਆਉਂਦੇ ਨੇ ਇੱਥੇ, ਉਹ ਚੱਕਰਾਂ 'ਚ ਬਾਹਲੇ ਰਸ਼ ਹੋ ਜਾਂਦਾ ਉਰੇ। ਫਿਰ ਮੋੜ ਲਈਏ, ਆਹ ਦੇਖ ਲਓ ਹਾਲਾਤ, ਹਾਲੇ ਤਾਂ ਉਰੋਂ ਐਂਟਰ ਹੋਣ ਆ ਗਏ। ਕਿੱਧਰ ਨੂੰ ਲਵਾਂ, ਇੱਧਰ ਨੂੰ, ਇੱਧਰ ਨੂੰ ਬਾਹਰ ਨਿਕਲਿਆ ਜਾਊਗਾ। ਇੱਥੇ ਤਾਂ ਹੁਣ ਬਾਹਰ ਨਿਕਲਦਾ ਹੀ ਪੰਗਾ, ਪਿੱਛੇ ਵੀ ਸਾਡੇ ਜਾਮ ਹੀ ਜਾਮ, ਅੱਗੇ ਵੀ ਹਾਲੇ ਬਾਜ਼ਾਰ ਉਹ ਗਾਹਾਂ ਜਾ ਕੇ ਰੋੜ। ਚੱਲ ਉਰੇ ਡਰਾਈਵਰ ਹੋਲੇ ਹੋਲੇ, ਆਪਾਂ ਇੱਧਰ ਮੁੜਨਾ ਭਾਈ, ਅਸੀਂ ਇੱਧਰ ਮੁੜਨਾ। ਚੱਲੇ ਕਰਨ ਵਾ, ਨਾਤੀ ਧੋਤੀ ਰਹਿ ਗਈ, ਨੱਕ ਤੇ ਮੱਕੀ ਬਹਿ ਗਈ, ਉਹ ਗੱਲ ਹੋ ਗਈ ਜੀ। ਅੱਜ ਤਾਂ ਸੱਚੀ ਨੂੰ ਮਾਵਰਾ ਲਾਗੂ ਹੋ ਗਿਆ। ਅਸੀਂ ਹੁਣ ਚੱਲੇ ਸੀ ਉਸ਼ਾਵਰਾਂ ਦੀ ਸ਼ੋਪਿੰਗ ਕਰਾਉਣ, ਤੇ ਸ਼ਾਇਦ ਮੈਂ ਵੀ ਕੁਛ ਲੈ ਲੈਂਦਾ, ਗੁਨੂ ਨੇ ਤਾਂ ਲੈਣਾ ਹੀ ਸੀਗਾ। ਕੀ ਦੇਖਾਂ, ਪਾਰਕਿੰਗ ਇੱਧਰੋਂ, ਉਹ ਕਾਹਨੂੰ ਤੁਸੀਂ ਫਸਾਉਣਾ ਮੰਮੀ, ਤੁਸੀਂ ਆਪਦਾ ਐਕਟਿਵਾ ਤੇ ਆ ਕੇ ਲੈ ਜਿਓ। ਸ਼ਾਪਿੰਗ ਕਿਉਂ ਕਰਨੀ ਸੀ ਉਹ ਤਾਂ ਦੱਸ ਦਿਓ। ਪਹਿਲਾਂ ਤਾਂ ਇਹ ਦੇਖੋ ਵੀ ਹੋਊਗੀ ਕਿ ਨਹੀਂ ਹੋਊਗੀ, ਪਹਿਲਾਂ ਤਾਂ ਆਈ ਸਸਪੈਂਸ ਬਣਿਆ ਹੋਇਆ ਹੈ, ਇਹ ਤਾਂ ਉੱਤੇ ਐਂਡ ਪੁਆਇੰਟ ਤੱਕ ਜਾ ਕੇ ਪਤਾ ਲੱਗੂਗਾ, ਫਿਰ ਮੈਂ ਦੱਸੂਗੀ ਮੈਂ ਕਿਉਂ ਕਰਨੀ ਹੈ ਸ਼ਾਪਿੰਗ, ਲੈਣਾ ਕੀ ਹੈ। ਮੈਂ ਸੂਟ ਲੈਣੇ, ਉਹ ਸੱਚ ਜੁੱਤੀ ਚੱਕਣੀ ਸੀਗੀ, ਦਿਖਾਉਣੀ ਸੀਗੀ, ਭੁੱਲ ਗਏ ਨਾਲੇ ਉਦੋਂ ਯਾਦ ਸੀ। ਹਾਂ ਫੰਕਸ਼ਨ ਹੈ ਕਿਉਂਕਿ ਮੇਰੇ ਪਾਪਾ ਦੀ ਰਿਟਾਇਰਮੈਂਟ ਹੈ ਇਸ ਮੰਥ 31 ਜਨਵਰੀ ਨੂੰ, ਤਾਂ ਕਰਕੇ। ਚੱਲ ਜੁੱਤੀਆਂ ਦਾ ਵਾਲੀ ਮਾਰਕੀਟ ਤਾਂ ਹੈਗੀ ਆ, ਉਹ ਤਾਂ ਲੈ ਸਕਦੇ ਹੁਣ, ਹੋਰ ਤਾਂ ਅੱਗੇ ਕੀ। ਮੈਂ ਉੱਥੇ ਮੋੜੋ, ਇੱਥੋਂ ਅੱਗੇ ਤੁਰ ਕੇ ਮਾਰਕੀਟ ਹੈ ਸਾਹਮਣੇ, ਕਿਹੜੀ ਉੱਥੇ ਬੜਾ ਕਾਰ ਨਹੀਂ ਸੈਟਿੰਗ ਹੁੰਦੀ, ਉੱਥੇ ਪਾਰਕਿੰਗ ਨਹੀਂ ਨਾ ਹੈਗੀ। ਆ ਉਹ ਪਾ ਉਰੇ ਖੜਾ ਕੇ ਚੱਲੇ ਜੰਨੇ, ਤੁਰ ਕੇ ਫਿਰ ਲੰਘ ਜਾ, ਤੁਰ ਕੇ ਉਰੇ ਲਾ ਦਿੰਦੇ, ਤੁਰ ਕੇ ਕੀ ਆ, ਟੈਂਪੂ ਜਾ ਰਹੇ ਮੈਂ ਮੰਮੀ ਆਪਾਂ ਸਾਰੇ ਚੱਲਦੇ ਤੁਰ ਕੇ। ਮਾਈਂਡ ਸੈਟ ਕੀਤਾ ਹੋਇਆ ਅਸੀਂ ਉੱਥੇ ਜਾ ਕੇ, ਐ ਨਹੀਂ ਵੀ ਦਿਖਾਓ ਜੀ ਦਿਖਾਓ ਜੀ ਦਿਖਾਓ ਜੀ, ਅਸੀਂ ਮਾਈਂਡ ਸੈਟ ਕੀਤਾ ਹੋਇਆ ਗਲੈਰੀ ਨੇ ਐਸਾ ਪੰਗਾ ਪਾਇਆ। ਮੈਂ ਕਹਿਣਾ ਚਾਹ ਰਹੀ ਸੀਗੀ, ਮੈਂ ਕਿਹਾ ਮੈਂ ਮੋਰਚੇ ਚ ਬੈਠੀ ਸੀ ਨਾ, ਉਹੀ ਟਾਈਮ ਜਾਂਦਾ ਸੀ ਉੱਥੇ ਮੋਰਚਾ ਲੱਗ ਗਿਆ ਸੀ। ਕੱਲ ਤੋਂ ਆਪਾਂ ਇੱਕ ਨਵੀਂ ਚੀਜ਼ ਸਟਾਰਟ ਕਰਦੇ ਆ, ਪਹਿਲਾਂ ਮੈਨੂੰ ਵਿਸਤਾਰ ਨਾਲ ਦੱਸੋ। ਮੈਂ ਸੋਚਦਾ ਵੀ ਮੈਂ ਰੋਜ਼ ਇੱਕ ਨਵੇਂ ਪਰਸਨ ਨਾਲ ਹਰ ਰੋਜ਼ ਕਨਵਰਸੇਸ਼ਨ ਕਰਨੀ ਸਟਾਰਟ ਕਰਨੀ ਹੈ। ਮੈਨੂੰ ਲੱਗਦਾ ਵੀ ਮੈਂ ਇੰਟਰੋਵਰਟ ਹਾਂ, ਤਾਂ ਉਹ ਆਪਣਾ ਬਿਲੀਵ ਸਿਸਟਮ ਹੀ ਹੁੰਦਾ ਵੀ ਕੋਈ ਜਿਵੇਂ ਇੰਟਰੋਵਰਟ ਹੁੰਦੇ ਆ ਜਿਹੜੇ ਘੱਟ ਬੋਲਣਾ ਪਸੰਦ ਕਰਦੇ ਹੁੰਦੇ, ਐਕਸਟਰੋਵਰਟ ਹੁੰਦਾ ਜਿਹੜੇ ਜ਼ਿਆਦਾ ਬੋਲਣਾ ਪਸੰਦ ਕਰਦੇ ਹੁੰਦੇ, ਅਤੇ ਆਪਣਾ ਹੀ ਬਿਲੀਵ ਸਿਸਟਮ ਇਹ ਕ੍ਰੀਏਟ ਕੀਤਾ ਹੁੰਦਾ, ਅਤੇ ਇੱਕ ਇਹ ਤੋੜਨਾ ਜਿਹਦੇ ਨਾਲ ਮੇਰਾ ਪਬਲਿਕ ਸਪੀਕਿੰਗ ਵਾਲਾ ਕੌਨਫੀਡੈਂਸ ਬਿਲਡ ਹੋਵੇ। ਬੜੇ ਟਾਈਮ ਤੋਂ ਮੇਰੇ ਮਨ 'ਚ ਚੱਲਦਾ ਵੀ ਮੈਂ ਵਧੀਆ ਸਪੀਕਰ ਬਣਾ, ਵੀ ਮੈਂ ਸਪੀਕਰ ਉਹ ਨਹੀਂ ਜਿਹੜਾ ਲੱਗਿਆ ਹੁੰਦਾ ਬੋਲਣ ਵਾਲਾ, ਆਡੀਅੰਸ 'ਚ ਜਾ ਕੇ ਵਧੀਆ ਸਪੀਚ ਦੇ ਸਕਾਂ, ਤਾਂ ਉਹਦੀ ਪ੍ਰੈਕਟਿਸ ਕਰਨੀ ਹੁਣ ਤੋਂ ਮੈਂ ਸ਼ੁਰੂ ਕਰਨੀ ਹੈ। ਤਾਂ ਮੈਂ ਉਹਦੇ ਲਈ ਸੋਚਿਆ ਹਰ ਰੋਜ਼ ਇੱਕ ਨਵੇਂ ਬੰਦੇ ਨਾਲ ਕਨਵਰਸੇਸ਼ਨ ਕਰਨੀ ਹੈ, ਇੱਕ ਇਹ ਅਤੇ ਇੱਕ ਮੇਰਾ ਪੰਜਾਬੀ ਦੇ ਕਮਾਂਡ। ਪਹਿਲਾਂ ਮੈਨੂੰ ਜਿਵੇਂ ਆਪਾਂ ਇੰਗਲਿਸ਼ ਪਿੱਛੇ ਹੋਰ ਲੈਂਗੁਏਜਾਂ ਪਿੱਛੇ ਭੱਜੀ ਫਿਰਦੇ ਸੀ ਵੀ ਉਹ ਸਿੱਖ ਲਈਏ ਆਹ ਕਰ ਲਈਏ, ਤਾਂ ਹੁਣ ਮੈਨੂੰ ਆਪਦੀ ਲੈਂਗੁਏਜ ਨਾਲ ਬੜਾ ਪਿਆਰ ਜਾਗ ਰਿਹਾ ਅੱਜ ਕੱਲ੍ਹ, ਤਾਂ ਇੱਕ ਮੈਂ ਪੰਜਾਬੀ ਦਾ ਵਧੀਆ ਟੀਚਰ ਲੱਭਣਾ। ਕੋਈ ਟੀਚਰ ਹੈਗਾ ਇੱਦਾਂ ਦਾ ਮੈਨੂੰ ਜ਼ਰੂਰ ਦੱਸਿਓ, ਤਾਂ ਮੈਂ ਪੰਜਾਬੀ ਦੀ ਆਇਲਸ ਕਰਨੀ ਹੈ। ਉਹਨੂੰ ਕੀ ਕਹਾਂਗੇ,
IPLTS ਬਣੂਗੀ ਯਾਰ ਹੈ ਨਾ, ਇੱਕੋ ਹੀ ਲੈਂਗੁਏਜ ਆਵੇ ਤਾਂ ਚੱਜ ਨਾਲ ਵਧੀਆ ਆਵੇ, ਰਲਮੀ ਜੀ ਵੀ ਲੈਂਗੁਏਜ ਬੋਲਦੇ ਆ, ਮਤਲਬ ਵਧੀਆ ਕਮਾਂਡ ਨਹੀਂ ਹੈਗੀ ਆਪਦੀ ਲੈਂਗੁਏਜ 'ਤੇ, ਇੱਕ ਲੈਂਗੁਏਜ 'ਚ ਹੀ ਪਰਫੈਕਟ ਹੋ ਜਾਈਏ ਹੋਰਾਂ ਨੂੰ ਹੱਥ ਮਾਰਨ ਨਾਲੋਂ। ਤਾਂ ਮੈਂ ਸੋਚ ਰਿਹਾ ਹਰ ਰੋਜ਼ ਇੱਕ ਨਵੇਂ ਬੰਦੇ ਨਾਲ ਗੱਲਾਂ ਬਾਤਾਂ ਮਾਰੀਆਂ ਯਾਰ। ਹਾਂ ਜਿਮ ਤੋਂ ਸ਼ੁਰੂ ਕਰ ਲੈਂਦੇ ਚੱਲ ਕੱਲ੍ਹ ਤੋਂ, ਨਹੀਂ ਭਾਈ ਆ ਨਹੀਂ ਹੋਰ ਦਿਖਾ, ਘੰਟਾ ਉਹਦੇ ਨਾਲ ਗੱਲਾਂ ਮਾਰੀਆਂ। ਮੈਂ ਸੋਚ ਰਿਹਾ ਇੱਕ ਜਿਹੜਾ ਮੇਰਾ ਦੂਜਾ ਚੈਨਲ ਆ ਉੱਥੇ ਪੂਰੀ ਜਿੰਨੀ ਉਹ ਸਾਰੀ ਸਾਡੇ ਅੱਧੇ ਅੱਧੇ ਘੰਟੇ ਦੀ ਕਨਵਰਸੇਸ਼ਨ ਹੋਇਆ ਕਰੂਗੀ ਕਿਸੇ ਨਾਲ ਵੀ ਰੈਂਡਮ ਬੰਦੇ ਨਾਲ, ਮੈਂ ਉੱਥੇ ਪਾ ਦਿਆ ਕਰੂੰਗਾ। ਬੰਦਾ ਵੀ ਇੱਕ ਗੱਲਾਂ ਵਾਲਾ ਹੋਣਾ ਚਾਹੀਦਾ। ਉਹ ਤਾਂ ਚੱਲ ਉਹ ਤਾਂ ਹੁਣ ਸਪੀਕਰ ਦੇ ਉੱਤੇ ਹੈ, ਹੁਣ ਬੰਦਾ ਇਹਨੂੰ ਗੱਲਾਂ 'ਚ ਲਾ ਸਕੂਗਾ ਇਹ ਨਹੀਂ, ਉਹਦੇ ਨਾਲ ਹੀ ਤਾਂ ਸਕਿੱਲ ਵਧੂਗੀ। ਨੀਂਦ ਆ ਰਹੀ ਹੈ ਨਾ, ਚੱਲ ਤੂੰ ਬਾਹਰ ਜਾ ਸਤਗੁਰ, ਮੈਨੂੰ ਕੰਮ ਕਰ ਲੈਂਦੇ ਹੈ, ਕੰਮ ਕਰ ਲੈਂਦੇ ਹੋਰ ਉੱਪਰ ਹੋਈ ਜਾਊਗੀ। ਬਾਏ ਕਰ ਦੋ ਕਿ ਕੱਲ ਮਿਲਦੇ, ਹਾਂ ਚੈਨਲ ਵੀ ਕਰ ਲਓ ਸਬਸਕ੍ਰਾਈਬ। ਚਲੋ ਠੀਕ ਹੈ।